ਬੈਲਟ ਤਾਂ ਟੁੱਟ ਗਈ ਜੀ, ਬਹੁਤ ਬੁਰਾ ਹਾਲ ਆ ਬੈਲਟ ਦਾ ਵਿੱਚੋਂ। ਚਲੋ ਕੋਈ ਨਵੀਂ ਪਾਉਂਦੇ ਆ ਬੈਲਟ ਆਪਾਂ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ ਦੇ ਵਿੱਚ ਬਹੁਤ ਬਹੁਤ ਸਵਾਗਤ ਆ। ਸਾਡੇ ਕੋਲ ਅੱਜ ਇੱਕ ਸਕੂਟਰੀ ਆਈ ਸੀ Honda Activa 6 ਜੀ, ਅਤੇ ਇਹਦੀ ਕੀ ਪ੍ਰੋਬਲਮ ਸੀਗੀ। ਇਹ ਜਦ ਆਪਾਂ ਇਹਨੂੰ ਸਟਾਰਟ ਕਰਦੇ ਸੀਗੇ, ਸਟਾਰਟ ਤੋਂ ਬਾਅਦ ਜਦ ਆਪਾਂ ਇਹਨੂੰ ਐਕਸੀਲੇਟਰ ਦਿੰਦੇ ਸੀ ਨਾ, ਤਾਂ ਇਹਦਾ ਜਿਹੜਾ ਪਿਛਲਾ ਵੀਲ ਸੀਗਾ, ਚੱਕਾ ਆ ਹੈ ਨਾ ਜੀ, ਇਹ ਰਨ ਨਹੀਂ ਕਰਦਾ ਸੀਗਾ, ਚੱਲਦਾ ਨਹੀਂ ਸੀਗਾ। ਤਾਂ ਉਸ ਤੋਂ ਬਾਅਦ ਜਦ ਆਪਾਂ ਸਕੂਟਰੀ ਲੈ ਕੇ ਆਏ ਆਪਾਂ, ਉਸ ਤੋਂ ਬਾਅਦ ਜਦ ਇਹਨੂੰ ਖੋਲ੍ਹਿਆ ਕਿੱਕ ਵਾਲੇ ਪਾਸੇ ਨੂੰ, ਤਾਂ ਜਦ ਦੇਖਿਆ ਇਹਦੇ ਵਿੱਚ ਜਿਹੜੀ ਬੈਲਟ ਸੀਗੀ ਉਹ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੀ ਸੀਗੀ, ਉਹ ਟੁੱਟ ਚੁੱਕੀ ਸੀਗੀ, ਬਿਲਕੁਲ ਖ਼ਰਾਬ ਹੋ ਚੁੱਕੀ ਸੀਗੀ। ਅਤੇ ਬਾਕੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸਦੇ ਹਾਂ ਕਿ ਜਿਹੜੀ ਬੈਲਟ ਆ ਉਹਨੂੰ ਕਿਸ ਤਰੀਕੇ ਨਾਲ ਆਪਾਂ ਚੇਂਜ ਕਰਨਾ ਆ, ਅਤੇ ਇਹਨੂੰ ਕਿੰਨਾ ਨੰਬਰ ਬੈਲਟ ਪੈਂਦੀ ਆ, ਤਾਂ ਕੀ ਇਹਦਾ ਪਾਰਟਸ ਆ। ਬਾਕੀ ਤੁਹਾਨੂੰ ਸਾਰਾ ਵੀਡੀਓ ਵਿੱਚ ਦੱਸਦੇ ਹਾਂ। ਜਿਹੜਾ ਇਹਦਾ ਪਿਛਲਾ ਕਲੱਚ ਹੈਗਾ ਉਹਨੂੰ ਲੱਗਦੀ ਹੈ ਗੋਟੀ 19 ਨੰਬਰ ਦੀ, ਜਾਂ ਪਾਨਾ 12 ਲੱਗਦਾ, ਜਾਂ ਫਿਰ 19 ਨੰਬਰ ਦਾ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਕੀ ਕਰਨਾ, ਆਪਾਂ ਇਹਨੂੰ ਕਰ ਲਵਾਂਗੇ ਆਪਾਂ ਓਪਨ ਕਲੱਚ ਨੂੰ, ਕਲੱਚ ਖੋਲ੍ਹ ਕੇ, ਅਤੇ ਵੀ ਜਿਹੜੀ ਬੈਲਟ ਵਾ ਇਹਨੂੰ ਆਪਾਂ ਕੱਢ ਲਵਾਂਗੇ ਵਿੱਚੋਂ, ਅਤੇ ਆਪਾਂ ਗੰਨ ਇਹਨੂੰ ਆਪਾਂ ਖੋਲ੍ਹ ਲਵਾਂਗੇ। ਇਹਨੂੰ ਖੋਲ੍ਹਣ ਤੋਂ ਬਾਅਦ ਆਪਾਂ ਜਿਹੜਾ ਹੈ ਕਲੱਚ ਨੂੰ ਲਵਾਂਗੇ ਖੋਲ੍ਹ। ਉਸ ਤੋਂ ਬਾਅਦ ਜਿਹੜੀ ਬੈਲਟ ਵਾ ਇਹਨੂੰ ਵਿੱਚੋਂ ਕੱਢ ਲਵਾਂਗੇ। ਬੈਲਟ ਦੇਖੋ ਐਨ ਪੂਰੀ ਤਰ੍ਹਾਂ ਨਾ ਟੁੱਟ ਕੇ ਵਿੱਚ ਕਲੱਚ ਦੇ ਫਸ ਗਈ, ਵਿੱਚ ਖੁੱਭ ਗਈ ਆ। ਅਤੇ ਆਪਾਂ ਇਹਨੂੰ ਖਿੱਚ ਕੇ ਨਾ ਇਸ ਤਰੀਕੇ ਨਾਲ ਇਹਨੂੰ ਹੱਥ ਨਾਲ ਖਿੱਚ ਕੇ ਅਤੇ ਇਹਨੂੰ ਕੱਢ ਲਵਾਂਗੇ ਬਾਹਰ। ਉਸ ਤੋਂ ਬਾਅਦ ਜਿਹੜੀ ਬੈਲਟ ਆ ਇਹ ਸਾਰੀ ਆਪਾਂ ਬੈਲਟ ਵੀ ਨਵੀਂ ਪਾਉਣੀ ਆ, ਅਤੇ ਜਿਹੜੇ ਮੂਹਰੇ ਕਲੱਚ ਰੂਲੇ ਹੁੰਦੇ ਆ ਜਿਹਨੂੰ ਕਹਿੰਦੇ ਨਾ ਜੀ, ਅਤੇ ਜਿਹੜਾ ਇਹਦਾ ਕੋਲਾ ਆ ਮੂਹਰੇ ਐਲਮੀਨੀਅਮ ਵਾਲਾ, ਜਿਹੜਾ ਉਹਦੇ ਪੁਲੀ ਦੇ ਉੱਪਰ ਹੁੰਦਾ, ਕਰੰਕ ਦੇ ਉੱਪਰ ਹੁੰਦਾ ਨਾ, ਉਹ ਵੀ ਸਾਰਾ ਨਵਾਂ ਪਾਉਣਾ ਆਪਾਂ। ਅਤੇ ਉਹਦੇ ਵਿੱਚ ਜਿਹੜੇ ਰੂਲੇ ਆ ਉਹ ਵੀ ਨਵੇਂ ਪਾਉਣੇ ਆ। ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ ਅਤੇ ਸ਼ੇਅਰ, ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤੁਹਾਡਾ ਕੋਈ ਸਵਾਲ ਜਵਾਬ ਹੈਗਾ ਤਾਂ ਇਸ ਵੀਡੀਓ ਦੇ ਮੁਤਾਬਕ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਤੁਸੀਂ ਉਹ ਮੇਰੇ ਤੋਂ ਪੁੱਛ ਸਕਦੇ ਹੋ। ਅਤੇ ਆ ਜਾਓ ਆਪਾਂ ਜਿਹੜੀ ਆ ਬੈਲਟ ਵਾ ਇਹ ਕਿਸ ਤਰੀਕੇ ਨਾਲ ਪੈਣੀ ਆ, ਆਪਾਂ ਵੀਡੀਓ ਵਿੱਚ ਤੁਹਾਨੂੰ ਸਾਰੀ ਦਿਖਾਵਾਂਗੇ। ਤਾਂ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਵੈਸੇ ਜਿਹੜੀ ਡਰਾਈਵ ਬੈਲਟ ਆ ਇਹਨੂੰ ਤੁਸੀਂ 20,000 ਕਿਲੋਮੀਟਰ ਜਾਂ 25,000 ਕਿਲੋਮੀਟਰ ਦੇ ਵਿੱਚ ਤੁਸੀਂ ਇਹਨੂੰ ਚੇਂਜ ਕਰਵਾ ਸਕਦੇ ਆ, ਕਿਉਂਕਿ ਇਹਦੀ ਜਿਹੜੀ ਕਪੈਸਿਟੀ ਹੁੰਦੀ ਨਾ ਜੀ ਡਰਾਈਵ ਬੈਲਟ ਦੀ, ਜੇ ਤਾਂ ਹੈਗੀ ਓਰੀਜਨਲ, ਉਹ ਕਈ ਵਾਰ 50,000 ਵੀ ਚੱਲ ਜਾਂਦੀ ਆ, 40,000 ਵੀ ਚੱਲ ਜਾਂਦੀ ਆ। ਵੈਸੇ ਜੇ ਮੰਨ ਲਓ ਤੁਹਾਡੀ ਸਕੂਟਰੀ Honda Activa ਹੈਗੀ ਆ, ਤਾਂ ਉਹ ਚੱਲਦੀ ਹੈਗੀ ਆ ਜ਼ਿਆਦਾ, ਤਾਂ ਤੁਸੀਂ ਇਹਨੂੰ ਜਿਹੜੀ ਡਰਾਈਵ ਬੈਲਟ ਆ ਇਹਨੂੰ 20,000 ਕਿਲੋਮੀਟਰ ਜਾਂ 25,000 ਕਿਲੋਮੀਟਰ 'ਤੇ ਚੇਂਜ ਕਰਵਾ ਦਿਓ, ਵਧੀਆ ਗੱਲ ਆ। ਕਿਉਂਕਿ ਉਸ ਤੋਂ ਬਾਅਦ ਜੇ ਆਪਾਂ ਜ਼ਿਆਦਾ ਇਹਨੂੰ ਯੂਜ਼ ਕਰਾਂਗੇ ਤਾਂ ਇਹ ਕਿਤੇ ਨਾ ਕਿਤੇ ਸਕੂਟਰੀ ਸਾਡੀ ਆ ਖਰਾਬ ਹੋ ਜਾਂਦੀ ਹੈ, ਧੋਖਾ ਦੇ ਜਾਂਦੀ ਹੈ।